Hi everyone, I am Raman Sharma. Thank you very much. ਅੱਜ ਤੁਹਾਡੇ ਸਾਹਮਣੇ ਅਸੀਂ ਇੱਕ ਸਿਲਵਰ ਪਲੇ ਬਟਨ ਦੇ ਨਾਲ ਅੱਜ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤੁਹਾਡੇ ਇੰਨਾ ਪਿਆਰ ਕਰਨ ਦੇ ਨਾਲ ਸਾਡੇ ਕੋਲੇ ਅੱਜ 1.5 ਲੱਖ ਸਬਸਕ੍ਰਾਈਬਰ ਮਤਲਬ ਕਿ ਸਾਡੀ YouTube ਦੀ ਫੈਮਿਲੀ 1.5 ਲੱਖ ਤੇ ਪਹੁੰਚ ਚੁੱਕੀ ਹੈ। ਅਸੀਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਜਿਸ ਤਰੀਕੇ ਨਾਲ ਅਸੀਂ ਬੱਚਿਆਂ ਦੇ ਲਈ ਵੈਲਿਊਏਬਲ ਵੀਡੀਓਜ਼ ਲੈ ਕੇ ਆਏ ਹਾਂ, ਹੁਣ ਤੱਕ ਆਏ ਹਾਂ ਤੇ ਉਮੀਦ ਕਰਾਂਗੇ ਕਿ ਅਸੀਂ ਤੁਹਾਡੀਆਂ ਉਮੀਦਾਂ ਦੇ ਖਰੇ ਉਤਰੀਏ ਤੇ ਹੋਰ ਵੀ ਬਹੁਤ ਵਧੀਆ ਵੀਡੀਓਜ਼, ਨੌਲੇਜ ਵਾਲੀਆਂ ਵੀਡੀਓਜ਼ ਤੇ ਜਿਹੜੇ ਬੱਚੇ ਘਰੇ ਬਹਿ ਕੇ IELTS ਦੀ ਤਿਆਰੀ ਕਰਦੇ ਆ ਅਸੀਂ ਉਹਨਾਂ ਲਈ ਬਹੁਤ ਵਧੀਆ ਵੀਡੀਓਜ਼ ਲੈ ਕੇ ਆਈਏ। ਇਹ ਪਲੇ ਬਟਨ ਨੂੰ ਸਾਡੇ ਤੱਕ ਪਹੁੰਚਾਉਣ ਲਈ ਤੁਹਾਡਾ ਪਿਆਰ ਬਹੁਤ ਜ਼ਰੂਰੀ ਸੀਗਾ ਤੇ ਤੁਸੀਂ ਦਿਲੋਂ ਪਿਆਰ ਕੀਤਾ ਤੇ ਅਸੀਂ ਵੀ ਤੁਹਾਡੀਆਂ ਉਮੀਦਾਂ ਦੇ ਖਰੇ ਉਤਰੇ। ਸੋ ਪਰ ਇਸ ਸਿਲਵਰ ਬਟਨ ਨੂੰ ਲੈ ਕੇ ਆਉਣ ਦੇ ਲਈ ਇਹਦੇ ਪਿੱਛੇ ਇੱਕ ਛੋਟੀ ਜੀ ਇੱਕ 3 ਮਿੰਟ ਦੀ ਅਸੀਂ ਤੁਹਾਡੇ ਲਈ ਇੱਕ ਸਟੋਰੀ ਲੈ ਕੇ ਆਏ ਆ ਜਿਹਦੇ ਵਿੱਚ ਅਸੀਂ ਸ਼ੋਅ ਕੀਤਾ ਰਮਨ ਦੀ ਆਟੋਬਾਇਓਗ੍ਰਾਫੀ ਤੇ ਮੈਂ ਉਮੀਦ ਕਰੂੰਗਾ ਕਿ ਤੁਸੀਂ ਆਟੋਬਾਇਓਗ੍ਰਾਫੀ ਦੇਖਣ ਤੋਂ ਬਾਅਦ ਵੀਡੀਓ ਨੂੰ ਜ਼ਰੂਰ ਪਸੰਦ ਕਰੋਗੇ ਕਿ ਰਮਨ ਕਿੱਥੋਂ ਤੋਂ ਤੁਰਿਆ ਸੀ ਤੇ ਅੱਜ ਕਿੱਥੇ ਪਹੁੰਚਿਆ। ਸੋ ਤੁਹਾਡੇ ਪਿਆਰ ਨਾਲ ਇਹ ਸਭ ਕੁਝ ਹੋਇਆ ਤੇ ਆਓ ਦੇਖਦੇ ਹਾਂ ਮੇਰੀ ਇੱਕ ਛੋਟੀ ਜੀ ਆਟੋਬਾਇਓਗ੍ਰਾਫੀ। ਸੋ ਇਹ ਸੀ ਮੇਰੀ ਆਪਣੀ ਲਾਈਫ ਦੀ ਸਟੋਰੀ ਤੇ ਮੈਂ ਉਮੀਦ ਕਰੂੰਗਾ ਕਿ ਤੁਹਾਨੂੰ ਪਸੰਦ ਆਈ ਹੋਵੇਗੀ ਕਿ ਰਮਨ 2013 ਤੋਂ ਲੈ ਕੇ ਤੇ ਅੱਜ 2021 ਤੱਕ ਕਿੱਥੇ ਤੱਕ ਪਹੁੰਚਿਆ। ਸੋ ਅੱਜ ਤੁਹਾਡੇ ਪਿਆਰ ਨਾਲ ਮੇਰੀ ਪੂਰੀ ਟੀਮ ਨਾਲ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ ਤੇ ਮੈਂ ਜਿਨ੍ਹਾਂ ਨੇ ਮੇਰਾ ਚੈਨਲ ਸ਼ੁਰੂ ਕਰਿਆ, ਗੋਪੀ ਭਰਾ ਹੈ ਸਾਡਾ, ਮਨੀ ਭਰਾ ਹੈ, ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ
ਤੇ ਮੇਰੀ ਟੀਮ ਨਾਲ ਜੁੜੇ ਹੋਏ ਹਰ ਇੱਕ ਇਨਸਾਨ ਦਾ ਮੇਰੇ ਵੱਲੋਂ ਦਿਲੋਂ ਸ਼ੁਕਰੀਆ ਦਾ। ਤੇ ਸਾਡਾ ਭਰਾ ਅੱਜ ਸੋਨੀ ਜਿਹੜਾ YouTube ਮੇਰਾ ਸਾਰਾ ਸਾਂਭਦਾ ਹੈ, ਮੈਂ ਇਹਦਾ ਵੀ ਦਿਲੋਂ ਧੰਨਵਾਦ ਕਰਦਾ। ਤੇ ਮੇਰੇ ਨਾਲ ਨਵ ਮੈਮ ਨੇ, ਇਹ ਤੁਹਾਡੇ ਨਾਲ ਕੁਝ ਸ਼ਬਦ ਸਾਂਝੇ ਕਰਨੇ। ਪਲੀਜ਼ ਮੈਮ। ਡੀਅਰ ਸਟੂਡੈਂਟਸ, ਅਸੀਂ ਬਹੁਤ ਖੁਸ਼ ਹਾਂ ਅੱਜ ਸਾਡੇ ਕੋਲ ਸਿਲਵਰ ਪਲੇ ਬਟਨ ਆ। ਇਸੇ ਤਰੀਕੇ ਨਾਲ ਅਸੀਂ ਮਿਹਨਤ ਕਰਦੇ ਰਵਾਂਗੇ, ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਪਿਆਰ ਨਾਲ ਬਹੁਤ ਜਲਦੀ ਅਸੀਂ 1 ਮਿਲੀਅਨ ਸਬਸਕ੍ਰਾਈਬਰ ਲੈ ਕੇ ਤੁਹਾਡੇ ਕੋਲ 골ਡ ਪਲੇ ਬਟਨ ਲੈ ਕੇ ਆਵਾਂਗੇ। ਥੈਂਕ ਯੂ ਸੋ ਮਚ। ਤੁਸੀਂ ਜਿਸ ਤਰੀਕੇ ਨਾਲ ਅੱਜ ਸਿਲਵਰ ਬਟਨ ਹੈ, ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਸਾਡਾ ਹੌਸਲਾ ਵੱਧਦਾ ਹੈ, ਸਾਨੂੰ ਡੈਡੀਕੇਸ਼ਨ ਮਿਲਦੀ ਹੈ ਤੇ ਅਸੀਂ ਇਸੇ ਤਰੀਕੇ ਨਾਲ ਤੁਹਾਡੇ ਅੱਗੇ ਵੀਡੀਓਜ਼ ਲੈ ਕੇ ਆਉਂਦੇ ਰਹੀਏ, ਨੌਲੇਜ ਵਾਲੀਆਂ ਵੀਡੀਓ ਜਿਨ੍ਹਾਂ ਨਾਲ ਤੁਹਾਡੀ ਲਾਈਫ ਬਣੇ, ਜ਼ਿੰਦਗੀ 'ਚ ਕਾਮਯਾਬ ਹੋ। ਸੋ ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਥੈਂਕ ਯੂ ਵੈਰੀ ਮਚ। ਇਸ ਪਲੇ ਬਟਨ ਨੂੰ ਇਹ ਮੇਰਾ ਨਹੀਂ, ਇਹ ਤੁਹਾਡਾ ਸਾਰਿਆਂ ਦਾ ਆਪਣਾ ਹੈਗਾ। ਸੋ ਥੈਂਕ ਯੂ ਵੈਰੀ ਮਚ। ਲਵ ਯੂ, ਟੇਕ ਕੇਅਰ, ਗੁੱਡ ਬਾਏ। ਰਮਨ ਸ਼ਰਮਾ।